ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਸਪੈਕਟਰਮ ਦੀ ਸੇਵਾ ਜਿਹੜੀ ਲੱਗੀ ਆ ਮੇਰੀ ਬਲਜਿੰਦਰ ਸਿੰਘ ਦੀ, ਕਿਉਂਕਿ ਅਸੀਂ ਪਹੁੰਚੇ ਹੋਏ ਹਾਂ ਐਬਰਡੀਨ ਬਰਮਿੰਘਮ ਸਟੂਡੀਓ ਤੋਂ ਲਗਭਗ ਕੋਈ ਪੌਣੇ 500 ਮੀਲ ਦੂਰ ਅਸੀਂ ਇੱਥੇ ਇਸ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਸਾਨੂੰ ਇੱਥੇ ਪਹੁੰਚ ਕੇ ਇਹ ਜਾਣ ਕੇ ਜਿਹੜੀ ਆ ਸੁਣ ਕੇ ਅਤੇ ਜਾਣ ਕੇ ਬੜੀ ਖੁਸ਼ੀ ਹੋਈ ਮਿਲੀ, ਅਤੇ ਇਹ ਦੱਸਣ ਲੱਗਿਆ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਸ਼ਹਿਰ ਦੇ ਵਿੱਚ ਐਬਰਡੀਨ ਸ਼ਹਿਰ UK ਦਾ ਨਹੀਂ ਪੂਰੇ ਵਰਲਡ ਵਿੱਚ ਇੱਥੇ ਜਿਹੜੀ ਆ ਆਇਲ ਗੈਸ ਇੰਡਸਟਰੀ ਦਾ ਪੂਰਾ ਗੜ੍ਹ ਮੰਨਿਆ ਜਾਂਦਾ ਆ, ਅਤੇ ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਆਇਲ ਐਂਡ ਗੈਸ ਦੀ ਇੱਥੇ ਪ੍ਰੋਡਕਸ਼ਨ ਹੁੰਦੀ ਆ। ਅਤੇ ਉਸ ਤੋਂ ਬਾਅਦ ਖੁਸ਼ੀ ਇਹ ਹੋਈ ਸੁਣ ਕੇ ਵੀ ਇਸ ਇੰਡਸਟਰੀ ਦੇ ਵਿੱਚ ਆਪਣੇ ਜਿਹੜੇ ਸਿੱਖ ਆ ਪੂਰਾ ਉਹਨਾਂ ਦਾ ਇੱਥੇ ਯੋਗਦਾਨ ਆ, ਪੂਰੀਆਂ ਟੌਪ ਕਲਾਸ ਜੋਬਸ ਦੇ ਵਿੱਚ ਉਹਨਾਂ ਦੀ ਇਨਵੋਲਵਮੈਂਟ ਆ। ਸੋ ਇਸ ਕਰਕੇ ਜਦੋਂ ਅਸੀਂ ਇੱਥੇ ਸਮਾਗਮ ਕਰਨ ਲਈ ਪਹੁੰਚੇ ਸੀ, ਸਾਨੂੰ ਇੱਥੇ ਕੁਝ ਐਸੇ ਗੁਰਮੁਖ ਵੀਰ ਮਿਲੇ ਜਿਹੜੇ ਇਸ ਇੰਡਸਟਰੀ ਦੇ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਆ, ਅਤੇ ਅਸੀਂ ਚਾਹੁੰਦੇ ਹਾਂ ਕਿਉਂਕਿ ਸਿੱਖ ਸਪੈਕਟਰਮ ਦਾ ਮਕਸਦ ਹੀ ਇਹ ਆ ਕਿ ਅਸੀਂ ਤੁਹਾਡੇ ਅੱਗੇ ਉਹ ਹਰ ਇੱਕ ਗੁਰਸਿੱਖ ਵੀਰ ਨੂੰ ਤੁਹਾਡੇ ਰੂਬਰੂ ਕਰਵਾਈਏ ਜਿਹੜਾ ਇੱਕ ਆਪਣੀ ਸਿੱਖ ਕਮਿਊਨਿਟੀ ਦੇ ਲਈ ਰੋਲ ਮਾਡਲ ਦਾ ਕੰਮ ਕਰ ਸਕਦਾ ਹੈ। ਸੋ ਅੱਜ ਦੇ ਸਾਡੇ ਰੋਲ ਮਾਡਲ ਨੇ ਸਿੱਖ ਸਪੈਕਟਰਮ ਦੇ ਵਿੱਚ ਪਹੁੰਚੇ ਹੋਏ ਨੇ ਸਰਦਾਰ ਮਨਮੋਹਨ ਸਿੰਘ ਜੀ। ਅਸੀਂ ਪਾਉਂਦੇ ਹਾਂ ਉਹਨਾਂ ਨਾਲ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮਨਮੋਹਨ ਸਿੰਘ ਜੀ ਦਾ ਠੀਕ ਠਾਕ ਹੋ ਜੀ? ਬਿਲਕੁਲ ਠੀਕ ਹੈ ਜੀ। ਬੜੀ ਖੁਸ਼ੀ ਹੋਈ ਤੁਸੀਂ ਇੱਥੇ ਐਬਰਡੀਨ 'ਚ ਤੁਹਾਨੂੰ ਮਿਲ ਕੇ ਸਾਨੂੰ ਬੜੀ ਖੁਸ਼ੀ ਹੋਈ। ਤੁਸੀਂ ਇੱਥੇ ਇੰਨੀ ਸੋਹਣੀ ਜੌਬ ਕਰਦੇ ਪਏ ਆ, ਪਰ ਤੁਸੀਂ ਸਭ ਤੋਂ ਪਹਿਲਾਂ ਸਾਡਾ ਜਿਹੜਾ ਸਵਾਲ ਇਹ ਆ ਤੁਹਾਡੇ ਦੇ ਲਈ, ਜਿਹੜਾ ਹਰ ਇੱਕ ਜਿਹੜਾ ਬੰਦਾ ਹੁੰਦਾ ਉਹਦਾ ਅਸੀਂ ਬਚਪਨ ਦੀ ਸ਼ੁਰੂਆਤ ਕਰਦੇ ਹਾਂ, ਉਹਦਾ ਮੁੱਢ ਕਿੱਥੋਂ ਸ਼ੁਰੂ ਹੋਇਆ? ਸੋ ਤੁਹਾਡਾ ਜਿਹੜਾ ਮੂਲ ਆ, ਤੁਹਾਡਾ ਬਚਪਨ ਆ, ਇਹ ਕਿੱਥੋਂ ਸ਼ੁਰੂ ਹੁੰਦਾ ਆ? ਜਵਾਬ ਦੇਣ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪਹਿਲਾਂ ਅਸੀਂ ਤੁਹਾਨੂੰ ਵੀ ਵੈਲਕਮ ਕਰਦੇ ਹਾਂ ਸਿੱਖ ਚੈਨਲ ਵਾਲਿਆਂ ਨੂੰ, ਕਿਉਂਕਿ ਤੁਸੀਂ ਸਾਡੇ ਨਾਲ ਬਹੁਤ ਸਹਿਮਤਾ ਕਰਦੇ ਹਾਂ ਜਦੋਂ ਸਾਡੇ ਇੱਥੇ ਸਮਾਗਮ ਹੁੰਦੇ ਤੁਸੀਂ ਆਉਂਦੇ ਆ, ਅਤੇ ਇਸ ਕਰਕੇ ਪਹਿਲਾਂ ਥੈਂਕ ਯੂ ਵੈਰੀ ਮੱਚ ਫॉर ਯੂ ਕਮਿੰਗ ਹੇਅਰ। ਹਾਂਜੀ, ਅੱਛਾ ਹੁਣ ਬਾਕੀ ਰਹੀ ਗੱਲ ਕਿ ਮੇਰੀ ਚਾਈਲਡਹੁੱਡ ਕਿੱਥੇ ਆ। ਉਹ ਆਈ ਵਾਜ਼ ਬੋਰਨ ਇਨ ਕੈਨੀਆ, ਮੇਰਾ ਜਨਮ ਕੀਨੀਆ ਦਾ, ਅਤੇ ਮੇਰਾ ਜਨਮ ਇੱਕ ਸ਼ਹਿਰ ਹੈ ਕੀਨੀਆ ਦੇ ਵਿੱਚ ਕਿਸਮੂ ਕਰਕੇ। ਅੱਛਾ ਜੀ। ਲੇਕ ਵਿਕਟੋਰੀਆ ਦੇ ਨੇੜੇ ਉੱਥੇ 1945 ਦਾ ਉੱਥੇ ਜਨਮ ਇਸ ਕਰਕੇ ਹੋਇਆ ਸੀਗਾ ਕਿ ਮੇਰੇ ਜਿਹੜੇ ਨਾਨਾ ਜੀ ਸਨ ਉਹ ਇੰਡੀਆ ਤੋਂ ਐਮੀਗ੍ਰੇਟ ਹੋਏ ਸੀਗੇ ਰੇਲਵੇਜ਼ ਦੇ ਵਿੱਚ ਕੰਮ ਕਰਨ ਵਾਸਤੇ। ਅੱਛਾ ਜੀ। ਸੋ ਉੱਥੇ ਫਿਰ ਮੇਰੀ ਮਦਰ ਵੀ ਉੱਥੇ ਸੀਗੀ, ਫਿਰ ਉੱਧਰੋਂ ਮੇਰੇ ਡੈਡ ਇੰਡੀਆ ਦੇ ਵਿੱਚ ਹੁੰਦੇ ਸੀਗੇ, ਫਿਰ ਉਹ ਵੀ ਉੱਧਰੋਂ ਆ ਗਏ, ਫਿਰ ਉਹਨਾਂ ਦਾ ਫਿਰ ਆਪਸ ਗੱਲਬਾਤ ਚੱਲ ਗਈ। ਅੱਛਾ ਜੀ। ਸੋ ਫਿਰ ਉਹਨਾਂ ਦੀ ਉੱਥੇ ਵਿਆਹ ਵਗੈਰਾ ਸ਼ਾਦੀ ਵਗੈਰਾ ਉੱਥੇ ਕੀਨੀਆ 'ਚ ਹੋ ਗਈ ਸੀ। ਅੱਛਾ ਜੀ। ਸੋ ਉਸ ਤੋਂ ਬਾਅਦ ਫਿਰ ਸਾਰੀ ਫੈਮਿਲੀ ਉੱਥੇ ਹੀ ਪਲੀ, ਠੀਕ ਹੈ, ਅਤੇ ਅਸੀਂ 7 ਭੈਣ ਭਰਾ ਹੈਗੇ ਹਾਂ। ਅੱਛਾ ਜੀ। ਅਤੇ ਉਹਨਾਂ 'ਚੋਂ ਸਾਡਾ ਇੱਕ ਭਰਾ ਹੈਗਾ ਉਹ ਤਾਂ ਪੂਰਾ ਹੋ ਗਿਆ, ਅਤੇ ਲੇਕਿਨ ਸਾਡੇ ਅਸੀਂ ਉੱਥੇ ਜਨਮ ਪਲੇ ਹਾਂ। ਸੋ ਤੁਹਾਡਾ ਜਿਹੜਾ ਚਾਈਲਡਹੁੱਡ ਕੀਨੀਆ ਦਾ ਆ, ਸੋ ਜਿਹੜੀ ਫਿਰ ਅਸੀਂ ਜਿੱਥੇ ਚਾਈਲਡਹੁੱਡ ਰਿਹਾ ਤੁਹਾਡੀ ਸਟੱਡੀ ਫਿਰ ਲਾਜ਼ਮੀ ਤੌਰ 'ਤੇ ਉੱਥੇ ਹੀ ਹੋਈ ਹੋਣੀ ਆ? ਹਾਂਜੀ, ਕੀਨੀਆ ਦੇ ਵਿੱਚ ਮੈਂ ਪੜ੍ਹਿਆ ਸੀਗਾ ਜ਼ਿਆਦਾ। ਅਤੇ ਤੁਸੀਂ ਸਟੱਡੀ ਫਿਰ ਕਿਸ ਤਰ੍ਹਾਂ ਦੀ ਕੀਤੀ? ਸਟੱਡੀ ਕਿਸ ਤਰ੍ਹਾਂ ਦੀ ਬਾਅਦ ਦੇ ਵਿੱਚ ਕਿ ਪਹਿਲਾਂ ਤਾਂ ਸਾਰੇ ਜਣੇ ਪ੍ਰਾਇਮਰੀ ਸਕੂਲ ਵਗੈਰਾ ਜਾਂਦੇ ਹੀ ਆ ਨਾ। ਅਸੀਂ ਗੱਲ ਕਰਦੇ ਜਿੱਦਾਂ ਤੁਸੀਂ ਅੱਜ ਜੌਬ ਕਰ ਰਹੇ ਆ। ਅੱਛਾ, ਉਹ ਮੈਂ ਇੱਥੇ ਆ ਕੇ ਕੀਤੀ ਸੀ। ਅੱਛਾ, ਮਤਲਬ ਤੁਸੀਂ ਫਿਰ ਕੀਨੀਆ ਤੋਂ ਇੱਥੇ ਵਿਆਹ ਕਰਵਾ ਕੇ ਆਏ ਕਿ ਉੱਥੇ ਵਿਆਹ? ਨਹੀਂ, ਜੋ ਮੈਂ ਕੀਨੀਆ ਤੋਂ ਇੰਡੀਆ ਗਿਆ ਸੀਗਾ। ਅੱਛਾ ਜੀ। ਅਤੇ ਉਹਨਾਂ ਦਿਨਾਂ ਦੇ ਵਿੱਚ ਉੱਥੇ ਝਗੜੇ ਵਗੈਰਾ ਬਹੁਤ ਹੁੰਦੇ ਸੀ ਕੀਨੀਆ, ਸੋ ਸਾਰੇ ਜਣੇ ਕਹਿੰਦੇ ਜੀ ਇੱਥੇ ਝਗੜੇ ਹੋਣੇ ਤੁਸੀਂ ਇੰਡੀਆ 'ਚ ਚਲ ਜਾਓ, ਅਤੇ ਅਸੀਂ ਫਿਰ ਸਾਰੇ ਜਾਣੇ ਭੈਣ ਭਰਾ ਸਾਡੀ ਮਦਰ ਅਤੇ ਸਾਡੇ ਫਾਦਰ ਵੀ ਉੱਥੇ ਰਹਿ ਪਏ ਸੀਗੇ, ਅਤੇ ਅਸੀਂ ਫਿਰ ਇੰਡੀਆ ਆ ਗਏ ਸੀਗੇ। ਫਿਰ ਅਸੀਂ ਇੰਡੀਆ ਆ ਕੇ ਤਕਰੀਬਨ ਡੇਢ ਸਾਲ 2 ਸਾਲ ਰਹੇ ਹਾਂ। ਮੈਂ ਫਗਵਾੜੇ ਰਹਿੰਦੇ ਹੁੰਦੇ ਸੀ ਅਸੀਂ। ਅੱਛਾ ਜੀ। ਫਿਰ ਮੈਂ ਫਗਵਾੜੇ ਜਿਹੜਾ ਆਪਣਾ ਰਾਮਗੜ੍ਹੀਆ ਸਕੂਲ ਹੈਗਾ ਉੱਥੇ ਮੈਨੂੰ ਪਾ ਦਿੱਤਾ ਸੀਗਾ। ਫਿਰ ਮੈਂ ਉੱਥੇ ਹੀ ਪੜ੍ਹਿਆ। ਉੱਥੇ ਮੈਂ ਜਾ ਕੇ ਪੰਜਾਬ ਯੂਨੀਵਰਸਿਟੀ ਮੈਟਰੀਕੂਲੇਸ਼ਨ ਕੀਤੀ ਹੋਈ ਆ। ਅੱਛਾ ਜੀ। ਸੋ ਮੈਂ ਉੱਥੇ ਪੰਜਾਬੀ ਵਗੈਰਾ ਉੱਥੇ ਸਾਰੀ ਸਿੱਖੀ ਸੀ, ਅਤੇ ਪੰਜਾਬੀ ਮੈਂ ਉਹਦਾ ਕੀਨੀਆ 'ਚ ਵੀ ਸਿੱਖੀ ਸੀਗੀ। ਕੀਨੀਆ ਸਾਡੇ ਇੱਕਦਮ ਬਹੁਤ ਪੰਜਾਬੀ ਸਿਖਾਉਂਦੇ ਸੀ। ਸੋ ਫਿਰ ਤੁਸੀਂ ਜੋ ਸਕੂਲਿੰਗ ਉੱਥੋਂ ਕੀਤੀ, ਫਿਰ ਤੁਹਾਡਾ ਇੰਗਲੈਂਡ ਨੂੰ ਸਬੱਬ ਕਿੱਦਾਂ ਬਣਿਆ ਆਉਣ ਦਾ? ਉਹ ਕਿਉਂਕਿ ਮੈਂ ਸਕੂਲਿੰਗ ਕੀਨੀਆ 'ਚ ਖਤਮ ਕਰ ਲਈ ਸੀ ਆਪਣੀ। ਅੱਛਾ ਜੀ। ਫਿਰ ਉਹ ਤੋਂ ਬਾਅਦ ਮੈਂ ਦੇਖਦਾ ਸੀਗਾ ਕਿ ਅਸੀਂ ਹੁਣ ਕਿੱਥੇ ਜਾਣਾ। ਸੋ ਉਸ ਵੇਲੇ ਮੈਂ ਇੰਡੀਆ ਸੀਗਾ, ਅਤੇ ਫਿਰ ਮੈਂ ਖਿਆਲ ਕੀਤਾ ਕਿ ਇੰਗਲੈਂਡ ਜਾਣਾ, ਕਿ ਇੰਗਲੈਂਡ ਜਾ ਕੇ ਪੜ੍ਹਾਂਗੇ, ਲਿਖਾਂਗੇ, ਕੁਝ ਕਰਾਂਗੇ। ਅੱਛਾ ਜੀ। ਸੋ ਮੇਰੇ ਪਿਤਾ ਹੁਣੀ ਸਿਰਫ ਉਹ ਉੱਥੇ ਰਹਿੰਦੇ ਹੁੰਦੇ ਸੀਗੇ ਯੂਗੈਂਡਾ ਦੇ ਵਿੱਚ ਸੀਗੇ। ਅੱਛਾ ਜੀ। ਅਤੇ ਉਹਨਾਂ ਨੂੰ ਮੈਂ ਫਿਰ ਚਿੱਠੀ ਲਿਖੀ ਕਿ ਡੈਡ ਕਿ ਮੈਂ ਇੰਗਲੈਂਡ ਜਾਣਾ, ਕਿ ਮੈਨੂੰ ਥੋੜ੍ਹੇ ਜਿਹੇ ਪੈਸੇ ਦਿਓ। ਅੱਛਾ ਜੀ। ਸੋ ਉਹਨਾਂ ਨੇ ਫਿਰ ਮੈਨੂੰ ਭੇਜਿਆ, ਮਨੀ ਡਰਾਫਟ ਭੇਜਿਆ। ਅੱਛਾ ਜੀ। ਫਿਰ ਮੈਂ ਉਹ ਮਨੀ ਡਰਾਫਟ ਜਲੰਧਰ ਤੋਂ ਜਾ ਕੇ ਟਿਕਟ ਲਿਆ, ਫਿਰ ਮੈਂ ਉੱਥੋਂ ਦਿੱਲੀ ਤੋਂ ਪਲੇਨ ਪਕੜ ਕੇ ਮੈਂ ਇਕੱਲਾ ਸੀਗਾ, ਮੈਂ 16 ਸਾਲ ਦਾ ਵੀ ਮਸੀਂ ਹੋਇਆ ਸੀਗਾ। ਅਤੇ ਫਿਰ ਜਿੱਦਾਂ ਤੁਸੀਂ ਇੱਥੇ ਇੰਗਲੈਂਡ 'ਚ ਆਏ,
ਤਾਂ ਤੁਹਾਡੇ ਇੱਥੇ ਕੋਈ ਸਾਕ ਸੰਬੰਧੀ ਕੋਈ ਰਿਲੇਟਿਵ ਕੋਈ ਫੈਮਿਲੀ ਫਰੈਂਡ ਜਿਨ੍ਹਾਂ ਤੁਹਾਨੂੰ ਹਾਂਜੀ ਰਿਸੀਵ ਕੀਤਾ ਹੋਵੇ, ਜਿਨ੍ਹਾਂ ਤੁਹਾਡਾ ਹਾਂਜੀ ਪ੍ਰਬੰਧ ਕੀਤਾ ਹੋਵੇ ਕਿਸੇ ਹਾਂਜੀ ਤਰੀਕੇ ਦਾ? ਹਾਂਜੀ ਸੀ। ਮੈਂ ਇੱਕੋ ਇੱਕ ਬੰਦੇ ਨੂੰ ਜਾਣਦਾ ਸੀ, ਉਹ ਮੇਰੇ ਫੁੱਫੜ ਜੀ ਦਾ ਲੜਕਾ ਸੀਗਾ। ਅੱਛਾ ਜੀ। ਸੋ ਉਹ ਲੀਡਸ ਰਹਿੰਦੇ ਹੁੰਦੇ ਸੀ ਅੱਛਾ ਜੀ। ਅਤੇ ਉਹਨਾਂ ਨੂੰ ਚਿੱਠੀ ਲਿਖੀ ਸੀ ਅਤੇ ਉਹ ਕਹਿੰਦੇ ਆ ਜਾਓ। ਅਤੇ ਫਿਰ ਜਦੋਂ ਮੈਂ ਲੰਡਨ ਪਹੁੰਚਿਆ, ਫਿਰ ਮੈਂ ਉੱਥੇ ਟ੍ਰੇਨ ਪਕੜ ਕੇ ਅਤੇ ਫਿਰ ਮੈਂ ਲੀਡਸ ਪਹੁੰਚਿਆ। ਅੱਛਾ ਜੀ। ਸੋ ਜਦੋਂ ਮੈਂ ਲੀਡਸ ਪਹੁੰਚਿਆ, ਉਦੋਂ ਮੈਨੂੰ ਮੇਰੀ ਜੇਬ 'ਚ 5 ਸ਼ਿਲਿੰਗ ਸੀਗੇ। ਅੱਛਾ ਜੀ। ਸੋ ਸਿਰਫ ਮੈਨੂੰ 5 ਪਾਉਂਡ ਮਿਲੇ ਸੀਗੇ। 5 ਪਾਉਂਡਾਂ 'ਚੋਂ ਇੱਕ ਹੋਰ ਆਪਣਾ ਸਿੱਖ ਸਰਦਾਰ ਸੀਗੇ, ਅੱਛਾ ਜੀ। ਪਰ ਬਾਲ ਕੱਟੇ ਸੀਗੇ, ਉਹ ਮੈਨੂੰ ਉੱਥੇ ਮਿਲ ਗਏ ਵਿਕਟੋਰੀਆ ਸਟੇਸ਼ਨ 'ਤੇ। ਜਦੋਂ ਮੈਂ ਲੀਡਸ ਦਾ ਟਿਕਟ ਲੈਣ ਗਿਆ, ਉਹ ਮੈਨੂੰ ਕਹਿੰਦਾ ਮੈਂ ਵੀ ਲੀਡਸ ਜਾਣਾ। ਅੱਛਾ। ਅਤੇ ਮੈਂ ਕਿਹਾ ਅੱਛਾ, ਮੈਂ ਤਾਂ ਆਇਆ ਨਹੀਂ ਕਦੀ ਇੱਥੇ, ਚਲੋ ਮੈਂ ਕਹਿੰਦਾ ਪਰ ਮੇਰੇ ਕੋਲ ਪੈਸੇ ਨਹੀਂ ਗਏ। ਅੱਛਾ ਜੀ। ਸੋ ਫਿਰ ਉਸ ਗੁਰਮੁਖ ਨੂੰ ਮੈਂ ਟਿਕਟ ਲੈ ਦਿੱਤਾ ਅੱਛਾ ਜੀ। ਅਤੇ ਨਾਲੇ ਮੈਂ ਲੈ ਲਿਆ। ਤੁਸੀਂ ਮਤਲਬ ਆਉਂਦੇ ਚੈਰਿਟੀ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ? ਵੈਲ ਚੈਰਿਟੀ ਨਹੀਂ ਸੀ, ਹੈਲਪ ਸੀਗੀ, ਅਤੇ ਕਿਉਂਕਿ ਉਸ ਵਿਚਾਰੇ ਪਾਸ ਪੈਸੇ ਨਹੀਂ ਸੀਗੇ ਹਾਂਜੀ ਜੀ। ਅਤੇ ਅਸੀਂ ਇਕੱਠੇ ਇੱਕ ਜਗ੍ਹਾ ਸੇਮ ਜਾਣਾ ਸੀ। ਮੈਂ ਤਕਰੀਬਨ ਪੌਣੇ 16 ਸਾਲ ਦਾ ਸੀਗਾ, ਅੱਛਾ ਜੀ। ਅਤੇ ਮੈਂ ਕਿਹਾ ਚੱਲ ਫਿਰ ਉੱਥੇ ਚੱਲਦੇ ਹਾਂ ਸੋ ਇਕੱਠੇ। ਜਦੋਂ ਤੁਸੀਂ ਅੱਜ ਤੋਂ ਇੰਨੇ ਕਿਹੜੇ ਸਾਲ ਦੀ ਗੱਲ ਜਦੋਂ ਤੁਸੀਂ ਇੱਥੇ ਆਏ ਆ? 1962 ਦੀ ਗੱਲ ਹੈ। 1962 ਦੇ ਵਿੱਚ ਜਦੋਂ ਤੁਸੀਂ ਇੱਥੇ ਆਏ ਆ, ਅਤੇ ਤੁਸੀਂ ਉਦੋਂ ਵੀ ਇੱਦਾਂ ਦਸਤਾਰ ਸਜਾਉਂਦੇ ਸੀ? ਬਿਲਕੁਲ, ਮੈਂ ਸ਼ੁਰੂ ਤੋਂ ਇਸ ਤਰ੍ਹਾਂ ਰਿਹਾ। ਜਦੋਂ ਮੈਂ ਛੋਟਾ ਵੀ ਹੁੰਦਾ ਸੀਗਾ, ਮੈਂ ਮੇਰੇ ਇੱਦਾਂ ਦਸਤਾਰ ਹੁੰਦੀ ਸੀ, ਮੈਂ ਪੱਗ ਬੰਨੀ ਹੁੰਦੀ ਸੀਗੀ। ਤੁਸੀਂ ਸਕੂਲੇ ਵੀ ਮੈਂ ਪੱਗ ਬਣ ਕੇ ਜਾਂਦਾ ਸੀਗਾ। ਤੁਸੀਂ 60s ਦੀ ਗੱਲ ਕਰਦੇ, ਫਿਰ ਤੁਹਾਨੂੰ ਇੱਦਾਂ ਉਦੋਂ ਕੋਈ ਟਰਬਨ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਆਈ ਕਦੀ? ਨਹੀਂ, ਐਕਚੁਅਲੀ ਵਾਸ ਵੈਰੀ ਗੁੱਡ। ਇਨਫੈਕਟ ਜਦੋਂ 1960 'ਚ ਆਏ ਹਾਂ, ਜਿਹੜੇ ਸਾਡੇ ਬਜ਼ੁਰਗ ਸੀਗੇ ਜਿਹੜੇ ਇੱਥੇ ਪਹਿਲਾਂ ਦੇ ਆਏ ਸੀ, ਉਹਨਾਂ ਨੂੰ ਬਹੁਤ ਤਕਲੀਫ ਹੋਈ ਸੀ। ਅੱਛਾ ਜੀ। ਕਿਉਂਕਿ ਉਹਨਾਂ ਨੂੰ ਕੰਮ, ਕਿਉਂ ਪੜ੍ਹੇ ਲਿਖੇ ਨਹੀਂ ਸੀ ਇੰਨੇ, ਅਤੇ ਉਹਨਾਂ ਨੂੰ ਕੰਮ ਮਿਲਦੇ ਹੁੰਦੇ ਸੀ ਫਾਊਂਡਰੀਆਂ ਦੇ ਵਿੱਚ ਜਾਂ ਬੱਸਾਂ ਦੇ ਵਿੱਚ। ਫਿਰ ਆਉਂਦੇ ਪਹਿਲਾਂ ਆਉਂਦੇ ਸੀ, ਪਹਿਲਾਂ ਬਾਲ ਕਟਾ ਲੈਂਦੇ ਹੁੰਦੇ ਸੀਗੇ। ਸੋ ਮੈਨੂੰ ਵੀ ਕਹਿੰਦੇ ਤੂੰ ਵੀ ਕਟਾ ਲੈ, ਮੈਂ ਕਿਹਾ ਮੈਂ ਤਾਂ ਨਹੀਂ ਕਟਾਉਣੇ। ਫਿਰ ਤੁਸੀਂ ਇੱਥੇ ਆ ਕੇ ਜੋ ਤੁਸੀਂ ਅੱਜ ਜੌਬ ਕਰਦੇ ਆ, ਹਾਂਜੀ। ਸੋ ਅਸੀਂ ਚਾਹੁੰਦੇ ਵੀ ਪਹਿਲਾਂ ਤੁਹਾਨੂੰ ਦੱਸੋ ਵੀ ਤੁਸੀਂ ਫਿਰ ਇੱਥੇ ਆ ਕੇ ਸਟੱਡੀ ਕਿਹੜੀ ਕੀਤੀ ਜਿਸ ਕਰਕੇ ਤੁਹਾਨੂੰ ਇੱਦਾਂ ਦੀ ਇੰਨੀ ਸੋਹਣੀ ਜੌਬ ਦਿੱਤੀ ਮਹਾਰਾਜ ਨੇ? ਮੇਰੀ ਬੈਕਗਰਾਊਂਡ ਮਕੈਨੀਕਲ ਇੰਜੀਨੀਅਰਿੰਗ ਹੈ। ਓਕੇ। ਹਾਂਜੀ, ਅਤੇ ਆਈ ਸਟੱਡੀਡ ਮਕੈਨੀਕਲ ਇੰਜੀਨੀਅਰਿੰਗ, ਅਤੇ ਆਈ ਟ੍ਰੇਨਡ ਐਜ਼ ਅ ਡਰਾਫਟਸਮੈਨ ਲੀਡਸ ਦੇ ਵਿੱਚ। ਅੱਛਾ ਜੀ। ਹਾਂਜੀ, ਸੋ ਉਹ ਤੋਂ ਬਾਅਦ ਫਿਰ ਆਈ ਟ੍ਰੇਨ, ਅਤੇ ਆਪਣਾ ਜਿਹੜਾ ONC HNC ਵਗੈਰਾ ਕਰਦੇ ਉਹ ਕੀਤੀ। ਉਹਨਾਂ ਦਿਨਾਂ 'ਚ ਬਹੁਤ ਹੁੰਦੀ ਸੀ ਕਰਨੇ ਨੂੰ, ਅਤੇ ਆਈ ਫਲੰਕਡ ਇਟ ਕਪਲ ਆਫ ਟਾਈਮਸ ਐਜ਼ ਵੈਲ। ਸੋ ਉਹ ਤੋਂ ਬਾਅਦ ਫਿਰ ਮੈਂ ਆਈ ਗੋਟ ਮਾਈ ਕੁਆਲੀਫਿਕੇਸ਼ਨਸ। ਫਿਰ ਉੱਥੇ ਫਿਰ ਮੈਂ ਕੰਮ ਸ਼ੁਰੂ ਕਰ ਦਿੱਤਾ ਲੀਡਸ ਦੇ ਵਿੱਚ ਹੀ। ਫਿਰ ਉੱਥੇ ਮੈਂ ਇੱਕ ਜਗ੍ਹਾ ਜਿੱਥੇ ਮੈਂ ਕਾਫੀ ਚਿਰ ਕੰਮ ਕੀਤਾ, ਆਈ ਗੋਟ ਮੇਡ ਰਿਡੰਡੈਂਟ। ਫਿਰ ਉਹ ਤੋਂ ਬਾਅਦ ਵਾਹਿਗੁਰੂ ਦੀ ਬੜੀ ਕਿਰਪਾ ਹੋਈ। ਅਤੇ ਫਿਰ ਲੀਡਸ ਅਤੇ ਐਬਰਡੀਨ ਦੇ ਵਿੱਚ ਤਾਂ ਬਹੁਤ ਅੰਤਰ ਹੈ, ਦੂਰੀ ਦਾ। ਫਿਰ ਇੱਥੇ ਕਿੱਦਾਂ ਸਬੱਬ ਬਣਿਆ? ਹਾਂਜੀ, ਉਹ ਇਸ ਤਰ੍ਹਾਂ ਕਿ ਆਈ ਯੂਜ਼ਡ ਟੂ ਵਰਕ ਫॉर ICI ਇਨ ਫਾਈਬਰਸ ਡਿਵੀਜ਼ਨ ਇਨ ਹੈਰੋਗੇਟ। ਓਕੇ। ਅਤੇ ਜਦੋਂ ਮੈਂ ਕੰਮ ਛੱਡ ਕੇ ਮੈਂ ਉੱਥੇ ਗਿਆ ਸੀਗਾ ਟੀ ਸਾਈਡ, ਕਿ ਉਹਨਾਂ ਦਿਨਾਂ ਦੇ ਟੀ ਸਾਈਡ ਦੇ ਵਾਜ਼ ਬਹੁਤ ਕੰਸਟਰਕਸ਼ਨ ਕੰਮ ਹੋ ਰਿਹਾ ਸੀਗਾ ਇਨ ਦੀ ਆਇਲ ਇੰਡਸਟਰੀ। ਕਿਉਂਕਿ ਜਿਹੜੇ ਰਿਗਸ ਬਣਦੀਆਂ, ਪਲੈਟਫਾਰਮਸ ਬਣਦੀਆਂ, ਉਹਨਾਂ ਦੇ ਮੋਡਿਊਲਸ ਬਣਦੇ ਆ, ਅਤੇ ਉਹ ਜਿਹੜੇ ਫਿਰ ਡਿਜ਼ਾਈਨ ਹੁੰਦਾ ਸੀ ਉਹਨਾਂ ਮੋਡਿਊਲਸ ਵਗੈਰਾ ਦਾ, ਆਈ ਵਾਜ਼ ਇਨਵੋਲਵ ਵਿਦ ਦੈਟ। ਅਤੇ ਮੇਰੀ ਬੈਕਗਰਾਊਂਡ ਉਹਨਾਂ ਦਿਨਾਂ 'ਚ ਹੁੰਦੀ ਸੀ ਪਾਈਪਿੰਗ। ਆਈ ਯੂਜ਼ਡ ਟੂ ਡੂ ਪ੍ਰੋਸੈਸ ਪਾਈਪਿੰਗ। ਅੱਛਾ ਜੀ। ਸੋ ਉਹ ਫਿਰ ਉੱਥੋਂ ਫਿਰ ਆਈ ਯੂਜ਼ਡ ਟੂ ਵਰਕ ਔਨ ਸਾਈਟ ਇਨ ਟੀ ਸਾਈਡ। ਅਤੇ ਫਿਰ ਉਹ ਜੋ ਕੰਮ ਖਤਮ ਹੋਇਆ, ਅਤੇ ਉੱਥੇ ਕੰਸਲਟੈਂਟਸ ਹੈਗੇ ਆ ਕੈਮੀਕਲ ਕਿਸਾਨ ਹੁੰਦੇ ਸੀ, ਉਹਨਾਂ ਦੇ ਨਾਲ ਕੰਮ ਲੱਗ ਗਿਆ। ਉੱਥੇ ਮੇਰੀ ਉਹਨਾਂ ਦੇ ਨਾਲ ਬਹੁਤ ਅੱਛੀ ਗੱਲਬਾਤ ਹੋਈ, ਉਹਨਾਂ ਨੇ ਮੇਰੇ ਬੜਾ ਅਦਬ ਕੀਤਾ। ਸੋ ਉਹ ਵਾਹਿਗੁਰੂ ਦੀ ਕਿਰਪਾ ਹੁੰਦੀ ਆ ਕਿ ਮੇਰਾ ਜਿਹੜਾ ਬੌਸ ਸੀਗਾ, ਉਹਨੂੰ ਮੈਂ ਇੱਕ ਦਿਨ ਕਿਹਾ ਕਿ ਆਈ ਵਾਂਟ ਟੂ ਗੋ ਐਂਡ ਵਰਕ ਇਨ ਯੋਰ ਹਾਲੈਂਡ ਆਫਿਸ ਓਕੇ। ਇਨ ਦਾ ਹੇਗ। ਉਹ ਕਹਿੰਦਾ ਹਾਂ ਫਿਰ ਠੀਕ ਹੈ, ਆਈ ਵਿਲ ਟਰਾਂਸਫਰ ਯੂ ਦੇਅਰ। ਸੋ ਮੈਂ ਹੇਗ ਜਾਣ ਦੀ ਤਿਆਰੀ ਕਰਦਾ ਸੀਗਾ, ਅਤੇ ਇੱਥੋਂ ਉਹਨਾਂ ਦਿਨਾਂ ਦੇ ਵਿੱਚ ਹੀ ਆਇਲ ਇੰਡਸਟਰੀ ਸ਼ੁਰੂ ਹੋਈ ਸੀਗੀ ਅਰਾਊਂਡ ਮਿਡਲ ਆਫ 1976। ਓਕੇ। ਅਤੇ ਇਹਨਾਂ ਨੂੰ ਜ਼ਰੂਰਤ ਸੀਗੀ ਇੱਕ ਸਾਈਟ ਇੰਜੀਨੀਅਰ ਦੀ, ਓਕੇ। ਅਤੇ ਉਹਨਾਂ ਨੇ ਉਹਨੂੰ ਫਿਰ ਜੌਨ ਨੂੰ ਕਿਹਾ ਕਿ ਤੇਰੇ ਪਾਸ ਕੋਈ ਬੰਦਾ ਹੈਗਾ ਤਾਂ ਉਹਨੂੰ ਭੇਜ। ਉਹ ਕਹਿੰਦਾ ਹੈਗਾ ਮੇਰੇ ਪਾਸ ਇੱਕ ਬੰਦਾ। ਹੁਣ ਫਿਰ ਉਹਨੂੰ ਬੁਲਾ ਕੇ ਕਹਿੰਦਾ ਤੂੰ ਜਾ ਕੇ ਨਾ ਉੱਥੇ ਜੇ ਤੂੰ 2 ਟ੍ਰਿਪ ਕਰਿਆ ਮੈਂ, ਫਿਰ ਉਹ ਤੋਂ ਬਾਅਦ ਤੂੰ ਹੌਰਨ ਜਾ ਕੇ ਕੰਮ ਕਰਨਾ ਸ਼ੁਰੂ ਕਰ ਦੇ। ਮੈਂ ਕਿਹਾ ਠੀਕ ਹੈ, ਮੈਂ ਕਰ ਲਾਂਗਾ। ਸੋ ਫਿਰ ਮੈਂ ਇੱਥੇ ਇਸ ਤਰ੍ਹਾਂ ਕਰਕੇ ਫਿਰ ਮੈਂ ਆਇਲ ਇੰਡਸਟਰੀ ਦੇ ਵਿੱਚ ਆਉਣਾ ਸ਼ੁਰੂ ਕੀਤਾ। ਸੋ ਮੈਂ ਫਿਰ ਹਰੇਕ ਹਫ਼ਤੇ ਟਰੈਵਲ ਕਰਦਾ ਹੁੰਦਾ ਸੀਗਾ ਲੀਡਸ ਤੋਂ। ਹਰੇਕ ਬੁੱਧਵਾਰ ਸਵੇਰ ਨੂੰ ਆ ਜਾਂਦਾ ਸੀਗਾ। ਅੱਛਾ ਜੀ। ਅਤੇ ਆਈ ਯੂਜ਼ਡ ਟੂ ਗੋ ਆਫਸ਼ੋਰ ਓਕੇ। ਅਤੇ ਕਲੇਮੋਰ ਪਲੈਟਫਾਰਮ 'ਤੇ ਉਹਨਾਂ ਦੇ ਹੁੱਕਅਪ ਹੁੰਦੀ ਸੀ। ਜਿਵੇਂ ਤੁਹਾਨੂੰ ਪਤਾ ਨਾ ਹੁੱਕਅਪ ਕੀ ਚੀਜ਼ ਹੁੰਦੀ ਆ? ਨੋ। ਹੁੱਕਅਪ ਅਸੀਂ ਉਹਨੂੰ ਕਹਿੰਦੇ ਹਾਂ ਜਦੋਂ ਤੁਸੀਂ ਸਮੁੰਦਰ ਦੇ ਵਿੱਚ ਪਹਿਲਾਂ ਜਾ ਕੇ ਜੈਕਟ ਪਾਉਂਦੇ ਆ, ਸਟੀਲ ਜਿਹੜੀ ਹੁੰਦੀ ਆ, ਅੱਛਾ ਜੀ। ਜਿੱਦਾਂ ਹੁਣ ਤੁਹਾਡੇ ਕੈਮਰੇ ਦੇ ਸਟੈਂਡ ਹੈ, ਉਹੀ ਸਮਝ ਲਓ। ਓਕੇ। ਉਹਦੇ ਉੱਤੇ ਫਿਰ ਜਿਹੜਾ ਕੈਮਰਾ ਤੁਹਾਡਾ ਉਹ ਫਿਰ ਮੋਡਿਊਲਸ ਹੁੰਦੇ ਆ। ਅੱਛਾ ਜੀ। ਉਹਦੇ ਵਿੱਚ ਸਾਰਾ ਪ੍ਰੋਸੈਸ ਸਿਸਟਮ ਹੁੰਦਾ। ਓਕੇ। ਉਹ ਫਿਰ ਕੀ ਕਰਦੇ ਉਹਨੂੰ ਸਮੁੰਦਰ 'ਚ ਪਾ ਕੇ ਉਹਨੂੰ ਫਿਰ ਜਿੱਦਾਂ ਮੇਖਾਂ ਮਾਰੀ ਦੀਆਂ ਪਾਇਲਸ ਉਹਨੂੰ ਕਹਿੰਦੇ ਪਾਇਲਿੰਗ ਕਰੀ ਦੀ ਆ। ਪਾਇਲਿੰਗ ਕਰਦੇ, ਯੈਸ। ਪਾਇਲਿੰਗ ਕਰਦੀ, ਉਹ ਪਾਇਲਿੰਗ ਦਿਨ ਰਾਤ ਚੱਲਦੀ ਆ।
ਫਿਰ ਉਹ ਤੋਂ ਬਾਅਦ ਇਕੱਲੇ ਇਕੱਲੇ ਮੋਡਿਊਲਸ ਲਿਆਉਂਦੇ ਆ ਬਾਰਜਿਸ ਦੇ ਉੱਤੇ। ਅੱਛਾ ਜੀ। ਫਿਰ ਉਹ ਚੱਕ ਕੇ ਕਰੇਨਾਂ ਦੇ ਨਾਲ ਉੱਤੇ ਪਾ ਕੇ 2-2 ਹਜ਼ਾਰ ਟਨ ਦੇ 3-3 ਹਜ਼ਾਰ ਟਨ ਦੇ ਵੱਡੇ। ਸੋ ਮੈਂ I'm one of the very lucky men in this industry ਕਿ ਮੈਂ ਨਾ ਤਕਰੀਬਨ ਬਹੁਤ ਕ੍ਰਾਸ ਫੀਲਡ ਦੇਖੀ ਹੈ ਵਿਦ ਇਨ ਨਾਰਥ ਸੀ ਤੇ ਮੈਂ ਕਾਫੀ ਹੁਕਅਪਸ ਆਫ ਪਲੇਟਫਾਰਮਸ ਬਹੁਤ ਕੰਮ ਕੀਤਾ ਤੇ I worked as site engineers, I worked in the ਮੈਂ ਥੋੜਾ ਜਿਹਾ ਇਹ ਜਾਣਨਾ ਚਾਹੁੰਦਾ ਵੀ ਚਲੋ ਹੁਣ ਬਹੁਤ ਸੋਹਣਾ ਇੰਟਰਸਟ ਬਣਿਆ ਹੋਇਆ ਜੇ ਮੇਰਾ ਇੰਨਾ ਸੋਹਣਾ ਇੰਟਰਸਟ ਬਣਿਆ ਹੋਇਆ ਸੋ ਜਿਹੜੀਆਂ ਸੰਗਤਾਂ ਜਿਹੜੇ ਯੰਗਸਟਰ ਇਸ ਇੰਡਸਟਰੀ ਨੂੰ ਜੁਆਇਨ ਕਰਨਾ ਚਾਹੁੰਦੇ ਹੋਣਗੇ ਉਹ ਵੀ ਸੁਣਦੇ ਹੋਣਗੇ ਜਾਂ ਜਿਹੜੇ ਜੌਬਸ ਕਰ ਰਹੇ ਨੇ ਉਹਨਾਂ ਨੂੰ ਹੋਰ ਐਕਸਪੀਰੀਅੰਸ ਚਾਹੀਦਾ ਜਿਹੜੀ ਆਇਲ ਐਂਡ ਗੈਸ ਇੰਡਸਟਰੀ ਆ ਇਹ 'ਚ ਕਿਹੜੇ ਜੌਬਸ ਨੇ ਐਕਚੁਅਲੀ ਜਿਹਦੇ ਵਿੱਚ ਆਪਣੇ ਯੰਗਸਟਰ ਜਾ ਸਕਦੇ ਆ? We have every job. Oil industry ਦੇ ਵਿੱਚ we have everything. Like we have process engineering, we have instrumentation engineering, ਸਾਡੇ electrical engineers are, ਸਾਡੇ mechanical engineers are here, and we have control systems engineers, we have construction engineers, we have geologists, we have drillers. So the oil industry is not small, it's huge, absolutely huge. So ਇਹਦੇ ਵਿੱਚ ਤੁਸੀਂ ਜਿੰਨੀਆਂ ਆਹ ਸਟੇਟਸ ਜਾਂ ਕੈਟਾਗਰੀਜ਼ ਗਣਾਈਆਂ ਜੌਬਸ ਦੀਆਂ ਸੋ ਇਹਨਾਂ ਨੂੰ ਕਰਨ ਵਾਸਤੇ ਹਰੇਕ ਕੈਟਾਗਰੀ ਦੀ ਕੋਈ ਵੱਖਰੀ ਡਿਗਰੀ ਹੈ ਜਾਂ ਬੇਸ ਇੱਕ? So the thing is, you know, what is important is to study. What is important is get some the right degrees and good quality and apply for these jobs. ਹੁਣ ਜੇ ਤੁਸੀਂ ਕਹੋ ਕਿ ਸਾਡੇ ਬੱਚਿਆਂ ਨੇ ਨੌਰਥ ਸੀ 'ਚ ਕੰਮ ਕਰਨਾ ਹੈ ਹੁਣ ਜੇ ਤੁਸੀਂ ਕਹੋ ਕਿ ਸਾਰੇ ਜਾਣੇ ਅਪਲਾਈ ਕਰ ਦੇਣ it's going to be very difficult ਕਿਉਂਕਿ there's only limited amount of jobs but there's a lot of work. ਹੁਣ ਸਾਡੇ ਇਸ ਵੇਲੇ ਐਬਰਡੀਨ ਦੇ ਵਿੱਚ ਮੈਨੂੰ ਪਰਸਨਲੀ ਘੱਟੋ ਘੱਟ ਹਫ਼ਤੇ ਵਿੱਚ 3-4 ਆਫਰਸ ਆਉਂਦੀਆਂ ਕਿ different companies ਤੋਂ they got my CVs, they know me, they're different on their are you interested in this, are you interested in that? So ਇਸੇ ਕਰਕੇ ਜਿਹੜੇ ਹੈਗੇ there are jobs ਪਰ ਜੇ ਹੁਣ ਆਪਣੇ ਲੜਕੇ ਆ ਜਾਂ ਬੱਚੇ ਆ ਜਾਂ ਲੜਕੀਆਂ girls are very good engineers. Yes. I can assure you ਸਾਡੀ ਇੰਡਸਟਰੀ ਦੇ ਵਿੱਚ some of the top engineers are girls. We have very very efficient process engineers. So uncle ji right now ਤੁਹਾਡੇ ਜਿਹੜਾ ਜੌਬ ਤੁਸੀਂ ਕਰ ਰਹੇ ਹੋ ਕੀ ਸਟੇਟਸ ਹੈ ਕਿੱਦਾਂ ਦੀ ਜੌਬ ਤੁਸੀਂ ਕਰ ਰਹੇ ਹੋ? ਅੱਛਾ ਜੀ ਮੈਂ until March I worked for BP. Okay. And ਉੱਥੇ I worked as my title was called SPA. SPA stands for Single Point of Accountability. Okay. ਅੱਛਾ what does that mean? Single of point of ਕਿਉਂਕਿ ਹੁਣ ਮੈਂ mechanical engineering ਕਰਦਾ I've gone more into project management. Okay. ਅੱਛਾ ਤੇ single point of accountability means ਕਿ ਇੱਕਦਮ concept stage ਤੋਂ ਲੈ ਕੇ right from beginning right to the end ਕਿ ਜਿੰਨਾ ਚਿਰ ਤੁਹਾਡਾ ਪ੍ਰੋਜੈਕਟ ਖਤਮ ਨਹੀਂ ਹੁੰਦਾ ਉਹਨਾਂ ਚਿਰ you are responsible for that job, you are accountable for that job. ਤੇ ਉਹਦੀ accountability ਕੀ ਹੁੰਦੀ ਹੈ? Accountability is in terms of ਕਿ financial accountability, you have to manage the budgets and you have to make sure that you come in budgets whatever way, whether you don't or not, you have to manage, full stop. You have to manage the engineering of it, of that project, through the feed studies, through the engineering, detailed engineering design, फिर उसके बाद construction. When it goes offshore, it gets construction done on it, and then commissioning. Commissioning means when you finish construction, you start it up and you make sure that everything's working, and you sign off, and then I close out the project. So that is my responsibility. Okay. So ਜਦੋਂ ਤੁਸੀਂ ਇਸ ਟਾਈਮ ਜਿਹੜੀ ਜੌਬ ਕਰਦੇ ਆ ਸੋ ਹੁਣ ਮੈਂ ਬੀਪੀਐਲ ਨਹੀਂ ਕੰਮ ਕਰਦਾ। ਤੁਸੀਂ ਬੀਪੀਐਲ ਕੰਮ ਨਹੀਂ ਕਰਦੇ ਪਰ ਤੁਹਾਨੂੰ ਇਸ ਇੰਡਸਟਰੀ 'ਚ ਇਸ ਜੌਬ ਤੇ ਕਹ ਲਓ ਜਾਂ ਇਸ ਇੰਡਸਟਰੀ ਦੇ ਵਿੱਚ ਕਿੰਨੇ ਦਿਨ ਹੋ ਗਏ ਇੱਥੇ ਕੰਮ ਕਰਦਿਆਂ ਨੂੰ? ਮੈਂ ਇੱਥੇ 1976 ਸ਼ੁਰੂ ਕੀਤਾ ਸੀਗਾ। ਸੋ ਕੀ ਤੁਹਾਨੂੰ ਇੱਦਾਂ ਲੱਗਦਾ ਵੀ ਤੁਸੀਂ ਸ਼ਾਇਦ ਪਹਿਲੇ ਐਬਰਡੀਨ ਦੇ ਵਿੱਚ ਪਹਿਲੇ ਸਿੱਖ ਹੋਵੋ ਜਿਹੜੇ ਇੱਥੇ ਇੰਡਸਟਰੀ 'ਚ ਕੰਮ ਕਰਨਾ ਹੈ? I'm the first Sikh to go offshore. The first Sikh you, oh my God. ਮੈਂ 1976 ਚ ਅਗਸਤ ਚ I went to Claymore Alpha. ਅੱਛਾ। ਆਕਸੀਡੈਂਟਲ ਵਾਸਤੇ ਐਂਡ ਮੈਨੂੰ ਜਿਹੜਾ ਬੰਦੇ ਨੇ ਫਲਾਈ ਕੀਤਾ ਸੀ ਮੈਨੂੰ ਫਰੋਮ ਐਬਰਡੀਨ ਟੂ ਦ ਪਲੇਟਫਾਰਮ ਅੱਛਾ ਜੀ ਉਹ ਵੀ ਇੰਡੀਅਨ ਸੀਗਾ ਪੁਸ਼ਪ ਸੀ ਉਹਦਾ ਨਾਂ ਜਦੋਂ ਤੁਸੀਂ ਪੁਸ਼ਪ ਵੈਦ ਅੱਛਾ ਜੀ ਹਾਂਜੀ ਜਦੋਂ ਤੁਸੀਂ ਪਹਿਲੀ ਵਾਰੀ ਉੱਥੇ ਗਏ ਆ ਉਹਨੂੰ ਤੁਸੀਂ ਕੀ ਕਹਿੰਦੇ ਆ ਪਲੇਟਫਾਰਮ ਤੇ ਗਏ ਆ ਪਹਿਲੀ ਵਾਰੀ ਸੋ ਪ੍ਰੋਸੈਸ ਫੈਸਿਲਿਟੀ ਵਾਟਐਵਰ ਯੂ ਵਾਂਟ ਟੂ ਕਾਲ ਇਟ ਹਾਂਜੀ ਸੋ ਤੁਹਾਨੂੰ ਉਦੋਂ ਕਿੱਦਾਂ ਫੀਲ ਹੋਇਆ?
to be honest with you, I was very excited because it was different. It had great horizons. I was scared क्योंकि आम तौर पर उन्होंने विच कहंदे हुंदे सी कि बहुत डेंजरस है, नॉर्थ सी दे विच बहुत हवा चलदी आ, लहरां बहुत होंदियां, big huge waves, and you do get them. Yes. Big huge waves. ते ਉਹ ਆਉਂਦਾ कि it's a very very dangerous thing to go, कि कई ਤਾਂ ਹੁੰਦੇ ਸੀ ਜਿਹੜੇ ਇੱਥੇ ਰਹਿਣ ਵਾਲੇ ਬੰਦੇ ਉਹ ਕਹਿੰਦੇ ਸੀ ਅਸੀਂ ਨਹੀਂ ਜਾਣਾ ਹੈਗਾ ਕਿ ਬਹੁਤ ਡੇਂਜਰਸ ਹੈ, ਫਿਰ ਅਸੀਂ ਸਰਦਾਰ ਹਾਂ ਅਸੀਂ ਕਿ ਜਾਣਾ ਹੈ। ਬਿਲਕੁਲ ਜੀ ਬਿਲਕੁਲ। ਸੋ ਮੇਰਾ ਅਗਲਾ ਇਹ ਸਵਾਲ ਸੀਗਾ ਵੀ ਜਿੱਦਾਂ ਹੁਣ ਤੁਸੀਂ ਇਕੱਲੀ ਜੌਬ ਹੀ ਕਰਦੇ ਆ ਕਿ ਨਾਲ ਤੁਸੀਂ ਕਿਸੇ ਗੁਰੂ ਘਰ ਦੇ ਨਾਲ ਜੁੜੇ ਹੋਏ ਜਾਂ ਕਿਸੇ ਚੈਰਿਟੀ ਨਾਲ ਜੁੜ ਕੇ ਕੋਈ ਚੈਰਿਟੀ ਵਰਕ ਵੀ ਕਰਦੇ ਆ? ਅਸੀਂ ਗੁਰੂ ਘਰ ਦਾ ਤੁਹਾਨੂੰ ਹੁਣ ਦੱਸ ਦੇਣਾ ਕਿ ਅਸੀਂ ਇੱਥੇ ਗੁਰੂ ਘਰ ਬਣਾਉਣਾ ਚਾਹੁੰਦੇ ਹਾਂ। ਤੁਹਾਨੂੰ ਪਤਾ ਹੀ ਆ ਕਿ ਜਿੱਦਾਂ ਟੈਲੀਵਿਜ਼ਨ 'ਤੇ ਵੀ ਆਉਂਦਾ ਅਤੇ ਜਿਹੜੀ ਸਾਡਾ ਗੁਰੂ ਘਰ ਹੈ ਜਿਹਨੂੰ ਅਸੀਂ ਰਜਿਸਟਰ ਕੀਤਾ ਐਜ਼ ਚੈਰਿਟੀ, ਜਿੱਦਾਂ ਕਿ ਬਾਕਸ ਉਹਨਾਂ ਨੇ ਵੀ ਕਿਹਾ ਸੀਗਾ ਕਿ ਉਹ ਸਿਰਫ ਇਕੱਲੀ ਚੈਰਿਟੀ ਨਹੀਂ ਆ, ਅਸੀਂ ਉਹ ਸਿਰਫ ਚੈਰੀਟੇਬਲ ਰਜਿਸਟਰਡ ਗੁਰਦੁਆਰਾ ਨਹੀਂ ਆ, ਲੇਕਿਨ ਵੀ ਆਲਸੋ ਇੰਟੈਂਡ ਟੂ ਹੈਲਪ ਅਦਰ ਚੈਰਿਟੀਜ਼ ਐਂਡ ਬੀ ਮੋਰ ਚੈਰੀਟੇਬਲ ਟੂ ਅਦਰ ਪੀਪਲ। ਅਤੇ ਉਹ ਅਸੀਂ ਹੁਣ ਸ਼ੁਰੂ ਕਰ ਦਿੱਤਾ ਹੈ ਹੈਲਪ ਕਰਨੀ, ਕਿਉਂਕਿ ਜਿਹੜੀਆਂ ਲੜਕੀਆਂ ਹੈਗੀਆਂ ਜਾਂਦੀਆਂ ਉਹਨਾਂ ਨੂੰ ਓਲਡ ਪੀਪਲਸ ਜਾ ਕੇ ਮਿਲਦੀਆਂ, ਉਹਨਾਂ ਨੂੰ ਲੈ ਕੇ ਜਾਂਦੀਆਂ, ਫਰਾਉਂਦੀਆਂ ਤਰੋਂਦੀਆਂ। ਸੋ ਜੇ ਵਾਹਿਗੁਰੂ ਦੀ ਕਿਰਪਾ ਰਹੇਗੀ ਵੀ ਵਿਲ ਗੋ ਇਵਨ ਮੋਰ ਫਰਦਰ। ਸੋ ਤੁਸੀਂ ਸਿਰਫ ਜਿੱਦਾਂ ਗੁਰੂ ਘਰ ਨਾਲ ਜੁੜ ਕੇ ਕੰਮ ਕਰਦੇ ਕਿ ਇੱਥੋਂ ਦੀਆਂ ਕਿਸੇ ਹੋਰ ਚੈਰਿਟੀ ਜਾਂ ਹੋਰ ਕਿਸੇ ਵੀ ਚੀਜ਼ 'ਚ ਇਨਵੋਲਵ ਹੋ ਕੇ ਇਹਨਾਂ ਲੋਕਾਂ ਦੀ ਕਿਸ ਤਰੀਕੇ ਨਾਲ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਕਦੀ? ਯੈਸ, ਵੀ ਆਲਵੇਜ਼ ਹੈਲਪ ਈਚ ਅਦਰ, ਕਿਉਂਕਿ ਮੈਂ ਹਾਰਟ ਫਾਊਂਡੇਸ਼ਨ ਨਾਲ ਪਹਿਲਾਂ ਜੇ ਮੈਂ ਟੈਕਸੀ ਕੋਲ ਕੰਮ ਕਰਦਾ ਹੁੰਦਾ ਸੀ, ਆਈ ਵਾਜ਼ ਇਨਵੋਲਵ ਵਿਦ ਹਾਰਟ ਫਾਊਂਡੇਸ਼ਨ। ਅਤੇ ਪਰ ਮੈਂ ਆਪਣੇ ਇੰਡੀਅਨਸ ਦੇ ਵਿੱਚ ਕਾਫੀ ਇਨਵੋਲਵ ਰਿਹਾ, ਕਿਉਂਕਿ 1994 ਅਸੀਂ ਇੱਥੇ ਇੱਕ ਇੰਡੀਅਨ ਐਸੋਸੀਏਸ਼ਨ ਵੀ ਸੈੱਟ ਕੀਤੀ ਸੀਗੀ ਐਂਡ ਆਈ ਵਾਜ਼ ਵਨ ਆਫ ਦ ਫਾਊਂਡਰ ਮੈਂਬਰਸ। ਅਤੇ ਅਸੀਂ ਇਕੱਠੇ ਹੋ ਕੇ 7-8 ਜਣਿਆਂ ਨੇ ਸ਼ੁਰੂ ਕੀਤੀ ਸੀ। So I played a treasurer there, and I played an entertainment secretary, then I played a secretary's job, and then I became a president of the Indian Association of North East of England. So I did have other interests. So ਅੰਕਲ ਜੀ ਜਿੱਦਾਂ ਤੁਸੀਂ ਗੱਲ ਕਰਦੇ ਆ, ਜਿਸ ਤੁਹਾਡੀ ਜੌਬ ਦੀ ਗੱਲ ਕਰਦੇ ਆ, ਜੋ ਆਇਲ ਐਂਡ ਗੈਸ ਇੰਡਸਟਰੀ ਦਾ ਕਿ ਤੁਸੀਂ ਕਹਿੰਦੇ ਆ ਹਿਊਜ ਪਲੇਟਫਾਰਮ ਆ, ਸੋ ਜਿਹੜੇ ਯੰਗਸਟਰ ਆ ਜਾਂ ਜਿਹੜੇ ਡਿਗਰੀਜ਼ ਕਰ ਚੁੱਕੇ ਆ ਇੰਜੀਨੀਅਰਿੰਗ ਦੀ, ਵਟਐਵਰ ਮਕੈਨੀਕਲ ਹੋਈ ਜਾਂ ਸੋਫਟਵੇਅਰ ਹੋਈ ਜਾਂ ਕਿਸੇ ਵੀ ਤਰੀਕੇ ਦੀ, ਤਾਂ ਉਹ ਜੇ ਇੱਥੇ ਇਸ ਇੰਡਸਟਰੀ ਨੂੰ ਜੁਆਇਨ ਕਰਨਾ ਚਾਹੁੰਦੇ ਆ ਤਾਂ ਕੀ ਪ੍ਰੋਸੀਜਰ ਜਾਂ ਕੀ ਪ੍ਰੋਸੈਸ ਆ? ਯੈਸ, ਓਕੇ, ਦੈਟਸ ਅ ਗੁੱਡ ਕੁਐਸਚਨ। ਉਹਨਾਂ ਨੂੰ ਚਾਹੀਦਾ ਆਮ ਤੌਰ 'ਤੇ ਕੀ ਹੁੰਦਾ ਜਿੰਨੇ ਇੱਥੇ ਮੇਜਰ ਆਇਲ ਕੰਪਨੀਜ਼ ਹੈਗੀਆਂ ਨਾ, ਤੁਸੀਂ ਲੈ ਲਓ BP ਐਂਡ Chevron, I work for Chevron now. BP, Chevron, Texaco ਤਾਂ ਅੱਜ ਕੱਲ੍ਹ ਹੈ ਨਹੀਂ because Chevron bought Texaco, ਫਿਰ Shell ਹੋਈ, ਸੋ ਟੈਲਿਸਮਨ ਹੋਈ, ਔਰ ਜਿੰਨੀਆਂ ਵੀ ਵੱਡੀਆਂ ਆਇਲ ਕੰਪਨੀਜ਼ ਹੈਗੀਆਂ, they always invite students to go and do internship with them. ਉਹਦਾ ਮਤਲਬ ਇਹ ਹੁੰਦਾ ਕਿ ਜਦੋਂ ਬੱਚੇ ਫਾਈਨਲ ਈਅਰ ਹੁੰਦਾ ਜਾਂ 2 ਸਾਲ ਰਹਿੰਦੇ ਹੁੰਦੇ ਉਹਨਾਂ ਦੀ ਡਿਗਰੀ ਖਤਮ ਕਰਨ ਨੂੰ, ਅਪਲਾਈ ਕਰਦੇ ਜੋਬਸ ਵਾਸਤੇ। ਉਹ ਫਿਰ ਕੀ ਕਰਦੇ ਆ, ਉਹ ਦੇਖ ਕੇ ਸਕੈਨ ਕਰਕੇ ਕਿ ਸੂਟੇਬਲ ਕੈਂਡੀਡੇਟ ਕਿਹੜਾ, ਉਹਨਾਂ ਨੂੰ ਫਿਰ ਬੁਲਾ ਲੈਂਦੇ ਆ। ਉਹ ਫਿਰ ਇੱਕ ਨੂੰ ਨਹੀਂ ਬੁਲਾਉਂਦੇ, ਦੋ ਨਹੀਂ ਬੁਲਾਉਂਦੇ, ਦੇ ਵੀ ਅਬਾਊਟ 20-30 ਪੀਪਲ, ਅਤੇ ਫਿਰ ਉਹਨਾਂ ਨੂੰ ਡਿਫਰੈਂਟ ਡਿਪਾਰਟਮੈਂਟ ਛੱਡ ਦਿੰਦੇ ਆ। ਓਕੇ, ਫਿਰ ਉਹਨਾਂ ਨੂੰ ਉਹ ਐਕਸਪੀਰੀਅੰਸ ਕਰਨ ਦਿੰਦੇ ਆ। ਫਿਰ ਉਹਦੇ ਵਿੱਚ ਕੀ ਹੁੰਦਾ, ਉਹਨਾਂ ਨੂੰ ਪ੍ਰੋਜੈਕਟਸ ਦੇ ਦਿੰਦੇ ਆ ਕਿ ਤੂੰ ਇਹ ਕਰਨਾ, ਤੂੰ ਇਹ ਕਰਨਾ, ਤੂੰ ਇਹ ਕਰਨਾ, ਐਂਡ ਦੈਨ ਦੇ ਵਾਂਟ ਟੂ ਨੋ ਵਾਟ ਦੇਵ ਡਨ ਆਫਟਰ 3 months ਜਾਂ 4 months। ਹੁਣ ਮੇਰੇ ਜਿੱਥੇ ਮੈਂ ਕੰਮ ਕਰਦਾ ਸ਼ਹਿਰਾਂ ਦੇ ਵਿੱਚ, ਮੇਰੇ ਨਾਲ ਹੀ ਮੁੰਡਾ ਬੈਠਾ, ਹੀ ਇਜ਼ ਟ੍ਰੇਨਡ ਟੂ ਬੀ ਅ ਮਕੈਨੀਕਲ ਇੰਜੀਨੀਅਰ, ਅਤੇ ਹੀ ਇਜ਼ ਬੀਨ ਵਰਕਿੰਗ ਵਿਦ ਅਸ ਐਂਡ ਹੀ ਇਜ਼ ਡਨ ਵੈਰੀ ਵੈਲ। ਆਈ ਥਿੰਕ ਹੀ ਇਜ਼ ਗੋਇੰ ਟੂ ਗੈਟ ਅ ਜੋਬ। ਸੋ ਉਹਦੇ ਨਾਲ ਇਹ ਹੁੰਦਾ ਕਿ once you do this and you write your report, then you do a presentation ਕਿ ਮੈਂ ਲਰਨ ਕੀਤਾ, I'm going to take this thing away with me, ਤੇ this is what I've learned, this is what I'm going to bring into the industry, ਤੇ ਉਹ ਫਿਰ ਕਰਦੇ, ਫਿਰ ਦੇਖਦੇ ਜੱਜ ਕਰਦੇ ਆ ਕਿ is he going to be a good। ਤੁਸੀਂ ਤਾਂ ਚਲੋ ਜੇ ਅਸੀਂ ਹੱਸ ਕੇ ਕਹਿੰਦੇ ਆ ਵੀ ਤੁਸੀਂ ਤਾਂ ਹੁਣ ਇੱਥੋਂ ਸਾਡੇ ਇੰਨਾ ਤੇਲ ਪੈਦਾ ਕਰਦੇ ਆ, ਇੱਥੋਂ ਕੱਢਦੇ ਆ, ਤੇ ਫਿਰ ਜਿਹੜੀ ਇਸ ਟਾਈਮ ਜਿਹੜੀ ਪਰ ਮੈਂ ਨਹੀਂ ਕਰਦਾ ਤੇਲ ਪੈਦਾ ਕਰਦਾ, ਉਹ ਤਾਂ ਕੁਦਰਤ ਕਰਦੇ, ਕੰਪਨੀ ਉਸ ਚੀਜ਼ ਨੂੰ ਕਰਦੇ ਆ। ਮੈਂ ਅੰਕਲ ਜੀ ਪੁੱਛਣਾ ਚਾਹੁੰਦਾ ਸੀਗਾ ਵੀ ਜਿੱਦਾਂ ਹੁਣ ਜੋ ਇੱਥੇ ਇੰਡਸਟਰੀ 'ਚ ਤੁਸੀਂ ਇੰਨੀ ਦੇਰ ਤੋਂ ਕੰਮ ਕਰਦੇ ਪਏ ਆ, ਤੁਸੀਂ ਦਸਤਾਰ ਸਜਾ ਕੇ ਜੌਬ ਕੀਤੀ ਆ, ਪੂਰੀ ਤੁਹਾਡਾ ਦਾੜਾ ਪ੍ਰਕਾਸ਼ ਕੀਤਾ ਹੋਇਆ, ਸੋ ਤੁਹਾਨੂੰ ਕਦੀ ਉੱਥੇ ਕਿਸੇ ਵੱਡੇ ਮੈਨੇਜਰ ਨੇ ਜਾਂ ਕਿਸੇ ਕੰਪਨੀ ਵਿੱਚ ਤੁਹਾਨੂੰ ਕਦੀ ਕਿਸੇ ਨੇ ਰੋਕ ਟੋਕ
ਜਾਂ ਕਿਸ ਤਰੀਕੇ ਨਹੀਂ ਦੀ? ਮੈਂ ਜਦੋਂ ਤੁਸੀਂ ਆਫਸ਼ੋਰ ਜਾਂਦੇ ਨਾ ਤੁਸੀਂ ਪੱਗ ਦੀ ਨਹੀਂ ਰੱਖ ਸਕਦੇ। ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਉਹਦੇ ਨਾਲ ਤੁਸੀਂ ਰੱਖ ਲਓ, ਹੁਣ ਕੀ ਕਹਿੰਦੇ ਆ ਆਪਾਂ ਪਟਕਾ ਜਿਹਾ ਰੱਖਦੇ ਹਾਂ ਆਪਣੇ, ਉਹਦੇ ਉੱਤੇ ਫਿਰ ਤੁਸੀਂ ਉਹ ਹਾਰਡ ਹੈਟ ਪਾ ਲੈਂਦੇ ਆ, ਔਰ ਉਹਦਾ ਬਹੁਤ ਜ਼ਰੂਰੀ ਹੁੰਦਾ। ਇਹ ਮੈਂ ਕਹਿੰਦਾ ਕਿ ਤੁਸੀਂ ਸਿੱਖੀ ਤੋਂ ਬਾਹਰ ਹੋ ਜਾਂਦੇ ਆ, ਦਾੜਾ ਰੱਖਿਆ ਸਾਰੇ ਜਾਂਦੇ ਆ, ਮੈਂ ਸਿੱਖ ਹਾਂ। ਪ੍ਰਿੰਸ ਚਾਰਲਸ ਮੈਨੂੰ ਆਇਆ ਉੱਥੇ ਮਿਲਿਆ, ਓਕੇ ਜੀ। ਅਤੇ ਉਹ ਆ ਕੇ ਉਹਨੂੰ ਝੱਟ ਪਛਾਣ ਲਿਆ, ਮੈਨੂੰ ਕਹਿੰਦਾ ਤੂੰ ਤਾਂ ਸਿੱਖ ਹੈ? ਮੈਂ ਕਿਹਾ ਹਾਂ ਮੈਂ ਸਿੱਖ ਹਾਂ। ਅੱਛਾ ਜੀ। ਸੋ ਇਟ ਵਾਸ ਗੁੱਡ। ਅਤੇ ਉਹ ਫਿਰ ਕਿਉਂਕਿ ਅਸੀਂ ਐਸੇ ਇਨਵਾਇਰਮੈਂਟ 'ਚ ਕੰਮ ਕਰਦੇ ਹਾਂ ਕਿੱਥੇ ਡੇਂਜਰ ਬਹੁਤ ਹੁੰਦੀ ਆ, ਸਪੈਸ਼ਲੀ ਇਫ ਯੂ ਆਰ ਇਨ ਹੁੱਕਅਪਸ ਐਂਡ ਕੰਸਟਰਕਸ਼ਨ ਵਰਕ। ਜੇ ਛੋਟੇ ਛੋਟੇ ਹੁੰਦੇ ਦੈਟਸ ਓਕੇ, ਪਰ ਜੋ ਵੈਨ ਯੂ ਆਰ ਲਿਫਟਿੰਗ ਲੋਟਸ ਆਫ ਥਿੰਗਸ, ਉਹ ਫਿਰ ਕੋਈ ਚੀਜ਼ ਸਾਡੇ ਸਿਰ 'ਚ ਵੱਜੇ ਤਾਂ ਫਿਰ ਉੱਥੇ ਬੰਦਾ, ਮੇਰੇ ਇੱਕ ਦਫਾ ਐਡਾ ਵੱਡਾ ਨੱਟ ਲੱਗਾ ਸੀ ਇੱਥੇ ਸਿਰ 'ਤੇ, ਪਰ ਮੈਂ ਉਹ ਪਾਇਆ ਸੀਗਾ, ਉਹਦੇ ਨਾਲ ਬਚ ਗਿਆ। ਡਿੱਗਿਆ ਮੈਂ ਉਹਦੇ ਹੇਠਾਂ ਪਰ ਬਚ ਗਿਆ, ਲੇਕਿਨ ਜੂੜਾ ਕੀਤਾ ਸੀ ਮੈਂ ਹੇਠਾਂ ਇੱਕਦਮ, ਕੋਈ ਐਸੀ ਗੱਲ ਨਹੀਂ। ਸੋ ਅੰਕਲ ਜਦੋਂ ਉੱਥੇ ਡਰਿਲਿੰਗ ਕਰਦੇ ਆ, ਤੇਲ ਬਾਹਰ ਆਉਂਦਾ ਆ, ਸੋ ਉਹਨੂੰ ਉੱਥੋਂ ਬਾਹਰ ਕਿੱਦਾਂ ਕੱਢਦੇ ਆ, ਜਿੱਦਾਂ ਜਿੱਥੇ ਰਿਫਾਈਨ ਹੁੰਦਾ ਜਾਂ ਜਿੱਥੇ ਤੱਕ ਵੀ ਜਾਂਦਾ ਆ? ਅੱਛਾ, ਪਹਿਲਾਂ ਨਾ ਇਹ ਬੜੀ ਵੱਡੀ ਮਿੱਥ ਹੈਗੀ ਆ ਆਪਣੇ ਸਾਰੇ ਲੋਕਾਂ ਜੋ ਕਹਿੰਦੇ ਨਾ, ਤੇ ਆਇਲ ਨਿਕਲਦਾ, ਕਿ ਤੁਸੀਂ ਕਹਿੰਦੇ ਤੁਸੀਂ ਆਇਲ ਇੰਡਸਟਰੀ 'ਚ ਕੰਮ ਕਰਦੇ ਹੋ, ਸਮਝਦੇ ਤੁਸੀਂ ਜਾ ਕੇ ਡਰਿਲ ਫਲੋਰ 'ਤੇ ਕੰਮ ਕਰਦੇ ਆ। ਹਾਂਜੀ ਹਾਂਜੀ ਐਂਡ ਹਾਂਜੀ। ਦੈਟਸ ਨਾਟ ਦ ਕੇਸ। ਅੱਛਾ ਜੀ। ਅਤੇ ਜਿਹੜੇ ਡਰਿਲਿੰਗ ਦੇ ਹੁੰਦੇ ਉਹ ਸੈਪਰੇਟ ਕੰਪਨੀ ਹੁੰਦੀ ਆ, ਉਹ ਜਾ ਕੇ ਡਰਿਲਿੰਗ ਹੀ ਕਰਦੀ ਆ, ਅਤੇ ਉਸੇ ਪਲੈਟਫਾਰਮ ਦੇ ਉੱਤੇ ਅਸੀਂ ਹੁੰਦੇ ਆ, ਅਸੀਂ ਮੈਨੇਜਰਸ, ਅਸੀਂ ਹੁੰਦੇ ਆ ਇੰਜੀਨੀਅਰਸ। ਸੋ ਇਟਸ ਅ ਹਿਊਜ ਕੰਪਲੈਕਸ। ਸੋ ਡਰਿਲਿੰਗ 'ਤੇ ਉਹ ਜਿਹੜੇ ਡਰਿਲਿੰਗ ਵਾਲੇ ਹੁੰਦੇ ਉਹੀ ਕੰਮ ਕਰਦੇ, ਅਸੀਂ ਨਹੀਂ ਕਰਦੇ। ਜਿਹੜੇ ਅਸੀਂ ਇੰਜੀਨੀਅਰਸ ਹੈਗੇ ਆ, ਵੀ ਹੈਵ ਆਵਰ ਓਨ ਆਫਿਸ and we deal day-to-day things. We deal with the construction. We go and have a look around what's going on, and we manage the projects. ਅੱਛਾ, ਤੇ ਉਹ ਉਹਨਾਂ ਦੀ ਰਿਸਪੌਂਸਿਬਿਲਟੀ ਆ ਤੇਲ ਕੱਢਿਆ ਉਹਨੂੰ ਨਹੀਂ, ਉਹਨਾਂ ਨੇ ਡਰਿਲ ਕਰਨਾ। ਡਰਿਲ ਕਰਨਾ? ਹਾਂਜੀ, ਉਹਨਾਂ ਨੇ ਡਰਿਲ ਕਰਨਾ, ਡਰਿਲ ਕਰਕੇ ਫਿਰ ਉਹਨਾਂ ਨੇ ਜੋ ਤੇਲ ਨਿਕਲਣਾ, ਉਹ ਫਿਰ ਜੋ ਇੱਕ ਨਿਕਲ ਜਾਂਦਾ, ਉਹ ਫਿਰ ਅਸੀਂ ਉਹਨੂੰ ਕ੍ਰਿਸਮਸ ਟਰੀ ਕਹਿੰਦੇ, ਉਹ ਲਗਾ ਦਿੰਦੇ ਆ। ਫਿਰ ਉਹਦੇ 'ਚ ਫਿਰ ਜਦ ਤੇਲ ਨਿਕਲਦਾ, ਫਿਰ ਉਹਨੂੰ ਅਸੀਂ ਪ੍ਰੋਸੈਸ ਕਰਦੇ ਹਾਂ। ਸੋ ਉਹ ਫਿਰ ਉੱਥੋਂ ਲੈ ਕੇ ਜਿੱਥੇ ਤਾਈਂ ਬਾਹਰ ਚਲ ਜਾਂਦਾ ਸਮੁੰਦਰ ਦੇ ਹੇਠ, ਉਹ ਸਾਡੀ ਰਿਸਪੌਂਸਿਬਿਲਿਟੀ ਹੋ ਜਾਂਦੀ ਹੈ। ਤੁਸੀਂ ਸਾਨੂੰ ਜਦੋਂ ਅਸੀਂ ਇੱਥੇ ਆਏ ਆ, ਤੁਸੀਂ ਸਾਨੂੰ ਲੈ ਕੇ ਗਏ ਸੀਗੇ ਉਹ ਪੁਆਇੰਟ 'ਤੇ, ਲਾਈਟ ਹਾਊਸ ਪੁਆਇੰਟ 'ਤੇ, ਤਾਂ ਬਹੁਤ ਸਾਰੀਆਂ ਜਿਹੜੇ ਸ਼ਿਪ ਘੁੰਮ ਰਹੇ ਸਨ, ਕਹਿੰਦੇ ਸੀ ਜੀ ਉੱਥੋਂ ਮਤਲਬ ਸ਼ਬਦੀ ਸਪਾਈ ਸ਼ਿਪਸ ਜਿਹੜੇ ਉੱਥੋਂ ਆ ਰਹੇ ਨੇ, ਸਮਾਨ ਲੈ ਕੇ ਲੈ ਕੇ ਜਾਂਦੇ ਆ, ਉਹ ਫਿਰ ਲੇਬਰ ਨੂੰ ਲੈ ਕੇ ਆਉਂਦੇ ਜਾਂਦੇ ਆ? ਕੋਈ ਲੇਬਰ ਮੂਵ ਨਹੀਂ ਹੁੰਦੀ ਇਨ ਸ਼ਿਪਸ। ਅੱਛਾ ਜੀ। ਐਵਰੀਬਡੀ ਮੂਵਸ ਬਾਈ ਹੈਲੀਕਾਪਟਰਸ। ਬਾਈ ਹੈਲੀਕਾਪਟਰਸ। ਤਾਂ ਉਹ ਫਿਰ ਇੱਥੋਂ ਜਿਹੜਾ ਸਾਡਾ ਕਹਿ ਲਓ ਆ ਪੁਆਇੰਟ ਆ, ਲਾਈਟ ਹਾਊਸ ਪੁਆਇੰਟ ਆ, ਉੱਥੋਂ ਫਿਰ ਕਿੰਨੀ ਕੁ ਅੰਦਰ ਤੱਕ ਜਾਂਦੇ ਤੁਸੀਂ? ਤਕਰੀਬਨ ਜਦੋਂ ਮੈਂ ਵੈਰੀ ਫਸਟ ਵਨ 'ਚ ਗਿਆ ਸੀ, ਦੈਟਸ ਅਬਾਊਟ 120 ਮਾਈਲਸ। ਹਾਂਜੀ, ਟੂ ਦ ਈਸਟ, ਜਿੱਥੇ ਕੰਟੀਨੈਂਟਲ ਸ਼ੈਲਫ ਹੈ ਨਾ, ਨੀਅਰ ਦੀ ਐਜ ਆਫ ਦ ਕੰਟੀਨੈਂਟਲ ਸ਼ੈਲਫ, ਬਿਕਾਜ਼ ਦੇयर ਇਜ਼ ਅ ਸ਼ੈਲਫ, ਕੰਟੀਨੈਂਟਲ ਸ਼ੈਲਫ ਅੰਡਰ ਦ ਸੀ। ਹਾਂਜੀ, ਤੇ ਬਹੁਤ ਡੀਪ ਹੈ ਕੰਟੀਨੈਂਟਲ ਸ਼ੈਲਫ। ਸੋ ਦੈਟ ਵਾਜ਼ ਔਨ ਦੇयर, ਅਤੇ ਅਸੀਂ ਹੈਲੀਕਾਪਟਰ ਜਾਂਦੇ ਹਾਂ, ਅਤੇ ਜਿਹੜਾ ਸਾਡਾ ਸਮਾਨ ਹੈ ਉਹ ਸਾਰਾ ਪੋਰਟ 'ਚ ਜਾਂਦਾ ਹੈ। ਪਰ ਜਿਹੜੇ ਉੱਥੇ ਵਰਕਰ ਜਾਂਦੇ ਜਿੰਨੇ ਵੀ, ਚਾਹੇ ਕੋਈ ਇੰਜੀਨੀਅਰ ਆ ਜਾਂ ਕੋਈ ਪ੍ਰੋਜੈਕਟ ਮੈਨੇਜਰ ਆ, ਉਹ ਫਿਰ ਦਿਨ ਪਰ ਰਾਤ ਉੱਥੇ ਰਹਿੰਦੇ ਆ ਜਾਂ ਕੋਈ ਕੁਛ ਟਾਈਮ ਲਿਮਿਟ ਹੁੰਦੀ ਹੈ ਵੀ ਇੰਨੇ ਵਜੇ ਉਹਨੇ ਵਾਪਸ ਆਉਣਾ? ਜੇ ਤਾਂ ਤੁਸੀਂ ਪਰਮਾਨੈਂਟ ਕੰਮ ਕਰਦੇ ਆ, ਫਿਰ ਤੁਸੀਂ ਦਿਨ ਰਾਤ ਰਹਿੰਦੇ ਆ, ਫਿਰ ਤੁਸੀਂ ਉੱਥੇ ਜਾ ਕੇ 2 ਹਫ਼ਤੇ ਰਹਿੰਦੇ ਆ, ਤੁਹਾਨੂੰ ਕੰਮ ਕਰਦੇ ਆ, 2 ਹਫ਼ਤੇ ਤੁਸੀਂ ਛੁੱਟੀ ਹੁੰਦੀ ਆ। ਉੱਥੇ ਰਹਿੰਦਾ ਵਿੱਚ ਕੀ ਕੋਈ ਪੂਰਾ ਪ੍ਰਬੰਧ ਹੈਗਾ? ਓ ਬਿਊਟੀਫੁਲ, ਲਾਈਕ ਅ ਹੋਟਲ ਸਮੁੰਦਰ ਦੇ ਵਿੱਚ? ਓ ਯੈਸ। ਸੁਣ ਕੇ ਬੜੀ ਹੈਰਾਨੀ ਹੋਈ। ਕੋਈ ਗੱਲ ਨਹੀਂ, ਕਦੀ ਰੱਬ ਨੇ ਸਵਾਦ ਤੁਹਾਡੇ ਨਾਲ ਜ਼ਰੂਰ ਜਾ ਕੇ ਉੱਥੇ ਮੈਂ ਤੁਹਾਨੂੰ ਫੋਟੋ ਭੇਜੂ ਕਿਸੇ ਦਿਨ ਉੱਥੇ ਦੀ। ਅਤੇ ਉਸ ਤਰ੍ਹਾਂ ਹੁੰਦਾ ਹੈ ਕਿ ਤੁਹਾਡਾ ਆਪਣਾ ਰੂਮ ਹੁੰਦਾ, 2 ਬੈੱਡ ਹੁੰਦੇ, ਉਹਦੇ ਵਿੱਚ ਸ਼ੇਅਰ ਕਰਨਾ ਪੈਂਦਾ। ਅੱਛਾ ਜੀ। ਅਤੇ ਤੁਹਾਨੂੰ ਸਵੇਰੇ ਉੱਠ ਕੇ ਮੰਜਾ ਵੀ ਨਹੀਂ ਕਰਨਾ ਪੈਂਦਾ, ਤੁਸੀਂ ਉੱਠ ਕੇ ਜਾਓ, ਮੂੰਹ ਹੱਥ ਧੋ ਕੇ ਨਹਾ ਨੂੰ ਕੇ ਚੱਲ ਜਾਓ, ਉਹ ਆਪ ਹੀ ਆ ਕੇ ਹੂਵਰ ਕਰ ਜਾਂਦੇ ਆ, ਮੰਜਾ ਵਗੈਰਾ ਸਭ ਉਹੀ ਕਰਕੇ ਜਾਂਦੇ ਆ। ਜਾ ਕੇ ਤੁਸੀਂ ਰੈਸਟੋਰੈਂਟ ਜਾ ਕੇ ਰੋਟੀ ਖਾ ਲਓ, ਬ੍ਰੈਕਫਾਸਟ ਕਰ ਲਓ, ਗੋ ਇਨਟੂ ਯੂਰ ਆਫਿਸ, ਕੰਮ ਕਰੋ, ਜਾ ਕੇ ਓਵਰਆਲਸ ਪਾ ਕੇ ਯੂ ਗੋ ਐਂਡ ਲੁੱਕ ਐਟ ਵਾਟਸ ਗੋਇੰਗ ਔਨ। ਅਤੇ ਫਿਰ ਦੁਪਹਿਰ ਨੂੰ ਆ ਜਾਓ, ਫਿਰ ਲੰਚ ਰੈਡੀ ਹੁੰਦਾ, ਸੈਟ ਐਂਡ ਈਟ ਯੂਰ ਲੰਚ ਇਨ ਅ ਰੈਸਟੋਰੈਂਟ। ਅਤੇ ਸ਼ਾਮ ਨੂੰ ਵੀ ਇਸ ਤਰ੍ਹਾਂ, ਫਿਰ ਸ਼ਾਮ ਨੂੰ ਵੀਡੀਓਜ਼ ਚੱਲਦੀਆਂ, ਸਿਨੇਮਾ ਹੁੰਦਾ, ਐਂਡ ਗੇਮਸ ਹੁੰਦੀਆਂ। ਐਂਡ ਯੂ ਗੈਟ ਐਵਰੀ ਟਾਈਪ ਆਫ ਫੂਡ, ਸੈਲਡਸ ਹੁੰਦੇ ਆ, ਜੋ ਚਾਹੀਦਾ ਤੁਹਾਨੂੰ ਮਿਲ ਜਾਂਦਾ। ਇਫ ਯੂ ਆਰ ਨੋਨ ਵੈਜੀਟੇਰੀਅਨ, ਯੂ ਗੈਟ ਨੋਨ ਵੈਜੀਟੇਰੀਅਨ ਫੂਡ, ਇਫ ਯੂ ਆਰ ਵੈਜੀਟੇਰੀਅਨ, ਯੂ ਗੈਟ ਵੈਜੀਟੇਰੀਅਨ ਫੂਡ। ਸੋ ਤਾਂ ਸੰਗਤ ਜੀ, ਸੁਣ ਕੇ ਬੜੀ ਹੈਰਾਨੀ ਵੀ ਹੋ ਰਹੀ ਹੈ ਅਤੇ ਬੜੀ ਖੁਸ਼ੀ ਵੀ ਹੋ ਰਹੀ ਹੈ ਵੀ ਸਮੁੰਦਰ ਦੇ ਵਿੱਚ ਇੱਕ ਪੂਰਾ ਦਾ ਪੂਰਾ ਸ਼ਹਿਰ ਕਹਿ ਲਓ ਵਸਿਆ ਹੋਇਆ, ਜਿੱਥੇ ਸਾਰਾ ਆਇਲ ਇੰਡਸਟਰੀ ਦਾ ਕੰਮ ਚੱਲਦਾ ਆ, ਉੱਥੋਂ ਸਾਰਾ ਕੁਝ ਪ੍ਰੋਡਿਊਸ ਹੁੰਦਾ। ਸੋ ਅੰਕਲ ਜੀ, ਸਾਡਾ ਜਿਹੜਾ ਸਮਾਂ ਆ ਹੁਣ ਸ਼ੋਅ ਦਾ ਬੜਾ ਸਮਾਪਤੀ ਕਹਿ ਲਓ ਵੀ ਐਨ ਲੱਗ ਗਈ ਆ। ਸੋ ਤੁਸੀਂ ਆਖਿਰ ਦੇ ਵਿੱਚ ਜਿਹੜੇ ਯੰਗਸਟਰ ਆ ਜਾਂ ਸਿੱਖ ਚੈਨਲ ਰਾਹੀਂ ਕੋਈ ਮੈਸੇਜ ਦੇਣਾ ਚਾਹੁੰਦੇ ਤਾਂ ਕਿ ਜਿਹੜੇ ਇੱਥੇ ਆਪਣੇ ਗੁਰਸਿੱਖੀ ਤੋਂ ਦੂਰ ਹੋ ਰਹੇ ਆ, ਸੋ ਜਿਹੜੇ ਭੜਕੇ ਹੋਏ ਆ, ਉਹਨਾਂ ਨੂੰ ਅਸੀਂ ਸਿੱਖੀ ਨਾਲ ਵੀ ਜੋੜਨਾ ਚਾਹੁੰਦੇ, ਅਤੇ ਨਾਲ ਜਿਸ ਤਰ੍ਹਾਂ ਦੀ ਤੁਸੀਂ ਜੋਬਸ ਕਰ ਰਹੇ ਆ, ਅਸੀਂ ਉਹ ਵੀ ਅਵੇਅਰ ਕਰਨਾ ਚਾਹੁੰਦੇ ਹਾਂ। ਦੇਖੋ, ਮੈਨੂੰ ਹੁਣ ਇੱਥੇ ਕੰਮ ਕਰਦਿਆਂ ਨੂੰ 76 ਦਾ ਮੈਂ ਕੰਮ ਕਰਦਾ, ਮੈਨੂੰ ਇੱਥੇ ਬਹੁਤ ਲੋਕ ਜਾਣਦੇ ਆ,
मैं कहते बाद स्ट्रीट तुरया जावा मैंने पूछते तू कितने काम करदा मैं कह जो कह मैं कुछ नहीं करता कहते तू साढ़े पास आ जा अच्छा जी अच्छा तो हूँ मैं शहरों इस तरह काम कर रहा सीगा मैं रिटायर होया सीगा भी तो मैं तुरया जाता सीगा तो मैंने एक बंदा जाता सी उन्होंने कहते मैं 5-6 साल पहला काम किया सीगा उन्होंने हाथ रख के मेरे मोड़े ते कहता मनमोहन साहब थे मोहन अच्छा जी कहते मोहन what are you doing nowadays मैं क्या well I'm thinking of retiring तो कहता no you can't retire ओके तो मैं क्या कि why what are you saying कहता तू साढ़े पास आ जा अच्छा जी So I go, well, how much are you paying? so I went and worked for Chevron. Okay, जी। So ਇਸ ਤਰ੍ਹਾਂ ਮੇਰਾ ਭਾਵ ਇਹ ਹੈ ਇਸ ਗੱਲ ਕਰਨ ਦਾ ਕਿ once you get established and you work hard ਤੇ ਸਾਡੀ ਇੰਡਸਟਰੀ 'ਚ ਨਾ ਹੁਣ ਬਹੁਤ ਘੱਟ ਰੇਸਿਜ਼ਮ ਹੈ ਅੱਛਾ ਜੀ ਤੇ ਜੇ ਉਹ ਤੁਹਾਨੂੰ ਪਕੜ ਲੈਣ ਕਿ ਤੁਸੀਂ ਰੇਸਿਜ਼ਮ ਕਰਦੇ ਆ you'll get sacked हूँ मैं एप्पल का शैवरन वाली काम करदा मैं पहले 2 हफ्ते कुछ नहीं किया बट कोर्सेज अच्छा जी जिहदे विच कोई दस दिया कि यू डू नॉट डू सिली थिंग्स लाइक दैट ते दे जज यू ऑन योर मैरिट कि तुसी किस तरह किदा नहीं हूँ मैं नॉर्वे गया सीगा आई वर्क इन नॉर्वे फॉर 4.5 years ओके ते ਉਹਦੇ ਵਿੱਚੋਂ मैं 3 साल ऑस्लो ਕੀਤਾ ਸੀਗਾ ਕੰਮ ਤੇ 1 साल Stavanger and then I went back to Oslo to finish up the project and that was a tension-like platform ਜਿਹੜਾ ਕਿ ਨਾ ਡੀਪ ਸੀ ਵਾਸਤੇ ਹੁੰਦਾ ਤੇ ਉੱਥੇ ਮੈਂ ਸਰਦਾਰ ਸਿੱਖ ਲਾ ਮੈਂ ਦੇਖ ਕੇ ਨੋਰਵੇਜੀਅਨ ਪਹਿਲਾਂ ਤਾਂ ਜਦ ਗਿਆ ਉਹ ਨੋਰਵੇਜੀਅਨ ਦਾ ਡਿਫਰੈਂਟ ਪੀਪਲ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਸਰਦਾਰ ਚਿੱਟਾ ਦਾੜਾ ਹੈ ਚਿੱਟੀ ਪੱਗ ਬੰਨੀ ਆ ਤੇ ਉੱਥੇ ਜਾ ਕੇ ਮੈਂ ਵੈਨਸਡੇ ਨੂੰ ਬੈਠ ਕੇ ਆਪਣੇ ਬੌਸ ਦੇ ਨਾਲ ਮੀਟਿੰਗ ਸੋ ਦੇ ਵਰ ਗਿਵਿੰਗ ਮੀ ਵੈਰੀ ਫਨੀ ਲੁਕਸ ਉਹ ਕਹਿੰਦੇ ਸੀ ਸਾਤੋਂ ਬੰਦਾ ਕੋਈ ਅੱਛਾ ਨਹੀਂ ਹੈਗਾ ਪਰ 6 ਮਹੀਨਿਆਂ ਬਾਅਦ ਇਟ ਵਾਸ ਡਿਫਰੈਂਟ ਸਟੋਰੀ ਹਾਂ ਅੱਛਾ okay ਜੀ that was a completely different story क्योंकि फिर you have to win people ਬਿਲਕੁਲ and you have to win people नहीं sorry in oil industry within any of these oil companies they will not stand for racism and they will not stand for people shouting at each other they don't okay they're very very particular about that so ਤੁਹਾਨੂੰ teach ਕਰਦੇ ਆ ਕਿ ਥੋੜਾ behavior ਹੈ ਨਾ ਜਿਹੜਾ that's could be good ਜੇ ਥੋੜਾ behavior ਨਾ ਠੀਕ ਹੋਵੇ ਤਾਂ ਉਹਨਾਂ ਨੂੰ ਹੀ ਥੈਂਕ ਯੂ ਅੰਕਲ ਜੀ ਅੱਜ ਤੁਸੀਂ ਐਬਰਡੀਨ ਦੇ ਵਿੱਚ ਅਸੀਂ ਆਏ ਆ ਇੱਥੇ ਹੋਰ ਬੜੇ ਸਾਰੇ ਪ੍ਰੋਗਰਾਮ ਕੀਤੇ ਆ ਸੋ ਤੁਹਾਨੂੰ ਮਿਲ ਕੇ ਉਚੇਚੇ ਤੌਰ ਤੇ ਬੜੀ ਖੁਸ਼ੀ ਹੋਈ ਆ ਸੋ ਸਿੱਖ ਸਪੈਕਟਰਮ ਦੇ ਤੁਸੀਂ ਸਾਡੇ ਹਿੱਸੇ ਬਣੇ ਆ ਸੋ ਸਾਧ ਸੰਗਤ ਜੀ ਸਰਦਾਰ ਮਨਮੋਹਨ ਸਿੰਘ ਤੋਂ ਬੜਾ ਕੁਝ ਸਾਨੂੰ ਸਿੱਖਣ ਨੂੰ ਮਿਲਿਆ ਨਵੀਆਂ ਚੀਜ਼ਾਂ ਕਿਉਂਕਿ ਸਿੱਖਾਂ ਦਾ ਇਹੀ ਉਪਰਾਲਾ ਕਿ ਤੁਹਾਨੂੰ ਅਸੀਂ ਨਵੀਆਂ ਚੀਜ਼ਾਂ ਇਸ ਸ਼ੋਅ ਦੇ ਰਾਹੀਂ ਦੱਸੀਏ ਕਿਉਂਕਿ ਸਾਡੇ ਜਿਹੜੇ ਆ ਸਿੱਖ ਭਾਈਚਾਰਾ ਆ ਬੜੀ ਟੌਪ ਕਲਾਸ ਜੌਬ ਕਰਦੇ ਆ ਤੇ ਉਹ ਇਸ ਸ਼ੋਅ ਦੇ ਰਾਹੀਂ ਹਰ ਇੱਕ ਯੰਗਸਟਰ ਨੂੰ ਪ੍ਰਮੋਟ ਕਰਦੇ ਆ ਉਹ ਵੀ ਤੁਸੀਂ ਵੀ ਇੱਦਾਂ ਦੀ ਜੌਬਸ ਨੂੰ ਲੈ ਸਕਦੇ ਆ ਪਰ ਜੇ ਤੁਸੀਂ ਹਾਰਡ ਵਰਕ ਕਰੋ ਆਪਣੇ ਨਿਸ਼ਚੇ ਤੇ ਦ੍ਰਿੜ ਰਹੋ ਤੇ ਜਿੱਦਾਂ ਵੀ ਆ ਵੀ ਹਾਰਡ ਵਰਕ ਕਰੋਗੇ ਤੁਹਾਨੂੰ ਹਰ ਚੀਜ਼ ਮਿਲ ਜਾਏਗੀ ਇੱਕ ਗੱਲ ਮੈਂ ਹੋਰ ਤੁਹਾਨੂੰ ਕਹਿਣਾ ਹਾਂਜੀ ਜ਼ਰੂਰ ਜੀ ਕਿ ਨਾ ਜਿਹੜੀ ਐਕਸਪੈਕਟੇਸ਼ਨ ਹੁੰਦੀ ਹੈ ਨਾ ਬੱਚਿਆਂ ਦੀ ਉਹ ਬਹੁਤ ਹਾਈ ਹੁੰਦੀ ਆ ਕਿਉਂਕਿ ਉਹ ਕਹਿੰਦੇ ਉਹ ਸਮਝਦੇ ਆ ਕਿ ਜੇ ਅਸੀਂ ਅੱਜ ਡਿਗਰੀ ਖਤਮ ਕੀਤੀ ਹੈ ਨਾ ਜੇ ਅਸੀਂ ਕੱਲ੍ਹ ਨਿਕਲਾਂਗੇ ਲੋਕ ਉੱਤੇ ਖੜੇ ਹੋਣਗੇ ਕਿ ਕਹਿਣਗੇ ਜੌਬ ਹੈ ਇਟ ਡਜ਼ਨਟ ਹੈਪਨ ਦੈਟ ਵੇ ਆਸਤੇ ਯੂ ਟੇਕ ਸਟੈਪ ਬਾਈ ਸਟੈਪ ਤੇ ਜੇ ਕਹੇ ਜੀ ਮੈਂ ਤਾਂ ਛਾਲ ਮਾਰ ਕੇ ਉੱਥੇ ਚਲ ਜਾਂਦਾ ਸਨੋ ਗੋਇੰ ਹੈਪਨ ਸੋ ਅਸੀਂ ਹੁਣ ਸਮਾਂ ਬਿਲਕੁਲ ਸਾਡਾ ਸਮਾਪਤੀ ਤੇ ਆ ਸੋ ਨੈਕਸਟ ਸਿੱਖ ਸਪੈਕਟਰਮ ਦੇ ਦੇਖਦੇ ਆ ਜੇ ਐਬਰਡੀਨ ਤੋਂ ਸਾਨੂੰ ਹੋਰ ਵੀ ਜਿਹੜੇ ਆ ਰੋਲ ਮਾਡਲ ਆ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਸੋ ਅੱਜ ਦੇ ਸ਼ੋਅ ਦੀ ਅਸੀਂ ਇੱਥੇ ਸਮਾਪਤੀ ਕਰਦੇ ਹਾਂ ਜੀ ਬੁਲਾਉਂਦੇ ਆ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ